वैंकूवर कनाडा से आपको अपडेट कर रहे हैं। और ये बिल्कुल ये खूबसूरत ये कनाडा 3.5 करोड़ आबादी का ये मुल्क और 9 सूबों पर मुश्तमिल, तो हम इसके खूबसूरत मनाजर आपको दिखा रहे हैं। देखो जी गड्डियां आ रही सन तो हम वापस है इतों तलों की दुआ मखाने हैं उस पुल थे फ्लाईओवर जहाँ बने गड्डिया गुजर के उदो शुमाल वैनकूवर तो ये जिंदू वैनकूवर की तरफ देखो और पहले अभी तुम मंदिर परे पास दिखाया तो हमने वो दूसरी तरफ है हम पुल देख रहे उतों ये गड्डिया सारिया आ रही शुमाली और जनाबी बनकूर मिलाने वाला ये पुल जरा नामुमकिन चीज़ों को उन्होंने मुमकिन कर दिखाया भी है दुआ कर और मरीज घूम करके ये देखें और पीछे जो देखें ये पुल जो आज देखें बड़ी बात आपकी और शांति पार्क में ਅਸੀਂ ਤੁਹਾਨੂੰ ਨਦੀਮ ਵੈਨਕੂਵਰ ਦੇ ਮਨਾਜ਼ਰ ਵਿਖਾ ਰਹੇ ਹਾਂ ਅਤੇ ਇਹ ਹੁਣ ਉਹ ਪੁੱਲ ਹੈ ਜਿਹੜਾ ਅਸੀਂ ਉਹ ਦੂਰੋਂ ਵੀ ਤੁਹਾਨੂੰ ਵਿਖਾਇਆ ਸੀ ਇਹ ਜਨੂਬ ਵੈਨਕੂਵਰ ਨੂੰ ਉੱਥੇ ਮਸ਼ਰਕ ਉੱਧਰ ਸ਼ੁਮਾਲ ਨਾਲੇ ਮਿਲਾਉਂਦਾ ਹੈ ਵੇਖੋ ਖੂਬਸੂਰਤ ਪਹਾੜਾਂ ਦੇ ਵਿੱਚ ਸਮੁੰਦਰ ਦੇ ਉੱਤੇ ਇਹ ਵੇਖੋ ਇਹ ਜਨੂਬੀ ਔਰ ਸ਼ੁਮਾਲੀ ਵੈਨਕੂਵਰ ਜਿਹੜਾ ਉਹਨਾਂ ਨੂੰ ਇਹ ਪੁੱਲ ਲਿੰਕ ਕਰ ਰਿਹਾ ਅਤੇ ਇਹ ਮਨਾਜ਼ਰ ਤੁਹਾਨੂੰ ਦਾ ਅਸੀਂ ਜ਼ੂਮ ਕਰਕੇ ਵਿਖਾ ਰਹੇ ਹਾਂ ਦੁਬਾਰਾ ਅਗਲਾ ਬਹੁਤ ਬੜਾ ਅਤੇ ਵੇਖੋ ਖੂਬਸੂਰਤ ਮੰਦਰ ਹੈ ਤੁਹਾਨੂੰ ਅਸੀਂ ਅਗਰ ਵਿਖਾ ਰਹੇ ਹਾਂ ਇਹ ਸਾਰਾ ਇਸ ਵਕਤ ਇਹ ਵੇਖੋ ਬਿਲਕੁਲ ਗੱਡੀਆਂ ਦੀ ਬੜੀ ਤਾਦਾਦ ਵੇਖੋ ਨਾ ਔਰ ਟ੍ਰੈਫਿਕ ਵੇਖੋ ਕਿਤਨੀ ਮੁਨਤਮ ਹੈ ਦੋ ਲਾਈਨਾਂ ਉਸ ਤਰਫ ਆ ਰਹੀਆਂ ਅਤੇ ਇੱਕ ਲਾਈਨ ਇੱਧਰੋਂ ਜਾ ਰਹੀ ਹੈ ਇਹ ਵੇਖੋ ਬਿਲਕੁਲ ਮਜਾਲ ਹੈ ਜੇ ਕੋਈ ਆਪਣੀ ਲੈਣ ਤੋਂ ਇੱਧਰ ਉੱਧਰ ਹੋ ਜਾਏ ਇੱਥੇ ਕੋਈ ਪਾਕਿਸਤਾਨ ਦੀ ਤਰ੍ਹਾਂ ਤਾਂ ਦੁੱਧ ਮਾਰ ਕੇ ਹਰ ਜਗ੍ਹਾ ਘੁੱਸ ਜਾਂਦੇ ਔਰ ਐਕਸੀਡੈਂਟ ਦਾ ਸਬਬ ਬਣ ਜਾਂਦੇ ਇਹ ਵੇਖੋ ਕਿ ਹਜ਼ਾਰੋਂ ਗੱਡੀਆਂ ਇਹ ਵੇਖੋ ਮਜਾਲ ਹੈ ਜੇ ਕੋਈ ਐਂ ਕੋਈ ਐਂ ਟ੍ਰੈਫਿਕ ਜਾਮ ਹੋਵੇ ਟ੍ਰੈਫਿਕ ਬਲਾਕ ਹੋਵੇ ਉਹ ਵੇਖੋ ਸਿਗਨਲ ਲੱਗੇ ਸਾਰਾ ਨਿਜ਼ਾਮ ਹੈ ਸਿਗਨਲ ਦੇ ਉੱਤੇ ਅਤੇ ਇੱਕ ਦਫ਼ਾ ਫਿਰ ਅਸੀਂ ਤੁਹਾਨੂੰ ਸ਼ੁਮਾਲੀ ਔਰ ਜਨੂਬੀ ਵੈਨਕੂਵਰ ਦੇ ਦਰਮਿਆਨ ਹੈ ਇੱਕ ਪੁੱਲ ਜਿਹੜਾ ਅਤੇ ਉੱਥੇ ਮਨਾਜ਼ਰ ਹੈ ਅਤੇ 6:30 ਵਜੇ ਸ਼ਾਮ ਅਤੇ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਦੁਬਾਰਾ ਇਹ ਬਿਲਕੁਲ
ਸ਼ਾਮ ਦਾ ਖੂਬਸੂਰਤ ਮੰਦਰ ਚਮਕੀਲੀ ਤੋਂ ਇੱਥੇ ਵੈਨਕੂਵਰ ਦੇ ਵਿੱਚ ਅਸੀਂ ਦੁਆਨੇ ਆ ਰਹੇ ਹਾਂ। ਆਪਣਾ ਧਿਆਨ ਰੱਖਣਾ, ਇਜਾਜ਼ਤ ਦਿਓ, ਖੁਦਾ ਹਾਫਿਜ਼। ਯੇ ਵੈਨਕੂਵਰ ਕੇ ਡਾਊਨ ਟਾਊਨ ਕੇ ਸਟੈਨਲੇ ਪਾਰਕ ਮੇਂ ਖਾਲੇ ਸਮੁੰਦਰ ਕੇ ਕਿਨਾਰੇ ਯੇ ਦੇਖੇ, ਬਿਲਕੁਲ ਯੇ ਇਸਕੇ ਕਿਨਾਰੇ ਪਰ ਬੈਠ ਕਰ ਯੇ ਖੂਬਸੂਰਤ ਮੰਦਰ ਨੂੰ ਦੇਖੇ, ਸਫੇਦ ਰੰਗ ਕਾ ਹੀ ਦੇਖੇ, ਔਰ ਯੇ ਦੇਖੇ ਪਿੱਛੇ ਜੋ ਹਮ ਕਹਿ ਰਹੇ ਹੈ ਕਿ ਯੇ ਪਹਾੜ ਹੋਂ ਔਰ ਉਸਕੀ ਯੇ ਜ਼ਮੀਨ ਹੈ ਸਾਰੀ, ਤੋ ਯੇ ਦੇਖੇ ਸਮੁੰਦਰ ਪਿੱਛੇ ਪਹਾੜ ਔਰ ਯੇ ਦੇਖੇ ਘਣਾ ਜੰਗਲ, ਯੇ ਸਾਰੇ ਯੇ ਵੈਨਕੂਵਰ ਕੇ ਯੇ ਖੂਬਸੂਰਤ ਨਾਮ ਹੈ। ਤੋ ਯੇ ਹਮ ਆਪਕੋ ਯੇ ਦੇਖੇਂਗੇ ਆਏ ਸਮੁੰਦਰ ਕੇ ਕਿਨਾਰੇ, ਯੇ ਨਾਰਥ ਵੋ ਦੇਖੇ ਪਿੱਛੇ ਨਾਰਥ ਵੈਨਕੂਵਰ ਜੋ ਸਮੁੰਦਰੀ ਪਾਸ ਕੇ ਜ਼ਰੀਏ ਜਿਸਕੇ ਆਪਣੇ ਵੀ ਸਫ਼ਰ ਕੀਆ ਥਾ, ਤੋ ਯੇ ਸਾਰੇ ਮਨਾ ਕਰ ਹਮ ਆਪਕੋ ਯੇ 6 ਵਜੇ ਸ਼ਾਮ ਇਧਰ ਵੈਨਕੂਵਰ ਡਾਊਨ ਟਾਊਨ ਕੇ ਸਾਰੇ ਸਮੁੰਦਰ ਪਰ ਯੇ ਸਟੈਨਲੇ ਪਾਰਕ ਜੋ ਹੈ ਤੋ ਯੇ ਦੇਖੇ ਬੜੀ ਤਾਦਾਦ ਲੋਕੋ ਕੀ ਬੜੀ ਹੈ ਮੌਜੂਦ ਹੈ, ਔਰ ਹਮਨੇ ਉੱਪਰ ਆਪਕੋ ਵੋ ਉਸਕੇ ਵੀ ਮਨਾਜ਼ਰ ਦਿਖਾਏ ਤੇ ਬੜੀ ਤਾਦਾਦ ਯੇ ਇਸ ਵਕਤ ਸਟੈਨਲੇ ਪਾਰਕ ਦੀ ਵੀਕਐਂਡ ਹੈ ਔਰ ਇਧਰ ਮੌਜੂਦ ਹੈ, ਯੇ ਦੇਖੇ ਦੋ ਅਤਰੀਏ ਪਰਿੰਦਾ ਨਾਈਟ ਪਰਿੰਦਾ ਹਮ ਆਪਕੋ ਦਿਖਾ ਰਹੇ ਹੈ, ਤੋ ਯੇ ਦੇਖੇ ਜ਼ਾਹਿਰ ਦੇ ਨਜ਼ਰ ਯੇ ਪਿੱਛੇ ਖੂਬਸੂਰਤ ਪਹਾੜ ਔਰ ਯੇ ਦੇਖੇ ਬਾਰਾ ਉਸਮੇ ਖੂਬਸੂਰਤ ਸ਼ਾਮ ਕਾ ਮੰਦਰ ਹਮ ਆਪਕੋ ਇਧਰ ਸਟੈਨਲੇ ਪਾਰਕ ਵੈਨਕੂਵਰ ਡਾਊਨ ਟਾਊਨ ਸਾਢੇ 4 ਕਿਲੋਮੀਟਰ ਰਸਤੇ ਕੋਲ ਫੈਲਾ ਹੋਇਆ ਹੈ ਯੇ ਪਾਰਕ, ਬਿਲਕੁਲ ਖੂਬਸੂਰਤ ਜੰਗਲ ਸਮੁੰਦਰ ਔਰ ਪਿੱਛੇ ਹੋ ਦੇਖੇ ਪਾਰਕ, ਯੇ ਵੈਨਕੂਵਰ ਕੇ ਯੇ ਕੁਦਰਤ ਕੇ ਸਾਰੇ ਰੰਗ ਔਰ ਕੁਦਰਤ ਯੇ ਵੈਨਕੂਵਰ ਦਾ ਢਾਈ ਮਹਿਮਾਨ ਯੇ ਹਮ ਆਪਕੋ ਬਣਾ ਕਰ ਇੱਕ ਤੌਰ ਫਿਰ ਜੇ ਦੇਖੇ ਬਤਖੋਂ ਕੇ ਦੇਖੇ 4:30 ਵਜੇ ਸ਼ਾਮੀ ਵੈਨਕੂਵਰ ਡਾਊਨ ਟਾਊਨ ਦੇ ਸਟੈਨਲੇ ਪਾਰਕ 'ਚ ਅਸੀਂ ਬਿਲਕੁਲ ਇਹ ਵੇਖੋ ਤੁਹਾਨੂੰ ਸਮੁੰਦਰ ਦੇ ਕਿਨਾਰੇ ਰੋਇੰਗ ਕਲੱਬ ਹੈ ਅਤੇ ਸਭ ਤੋਂ ਬੜਾ ਪਾਰਕ ਹੈ ਵੈਨਕੂਵਰ ਦੇ ਉਹਦੇ ਵਿੱਚ, ਇਹ ਵੇਖੋ ਲੋਕ ਬੜੀ ਤਾਦਾਦ ਵਿੱਚ ਹਰ ਕਿਸਮ ਦੇ ਸਾਈਕਲਾਂ 'ਤੇ ਪੈਦਲ ਲੋਕ ਬਿਲਕੁਲ ਹੈ, ਗੱਡੀਆਂ ਦੇ ਵੇਖਿਆ ਗੱਡੀਆਂ ਦਾ ਹਜੂਮ ਹੈ ਮਤਲਬ ਹਰ ਪਾਸੇ ਔਰ ਸਾਰਾ ਇੱਕ ਬਿਲਕੁਲ ਇਹ ਵੇਖੋ ਬਹੁਤ ਬੜਾ ਪਾਰਕ ਹੈ 4.5 ਕਿਲੋਮੀਟਰ ਦੇ ਰਕਬੇ ਜੇ ਉਸ ਦੇ ਵਿੱਚ, ਇਹ ਵੇਖੋ ਪਿੱਛੇ ਸਾਰੀ ਇਮਾਰਤਾਂ ਵੈਨਕੂਵਰ ਬਿਲਕੁਲ ਇਹ ਬ੍ਰਿਟਿਸ਼ ਕੋਲੰਬੀਆ ਦਾ ਇਹ ਸਭ ਤੋਂ ਬੜਾ ਸ਼ਹਿਰ ਹੈ ਵੈਨਕੂਵਰ, ਗ੍ਰੇਟਰ ਵੈਨਕੂਵਰ ਕਹਿੰਦੇ ਨੇ, ਉਹ 7 ਸ਼ਹਿਰਾਂ ਦਾ ਇਹ ਵੈਨਕੂਵਰ ਹੈ ਔਰ ਜਿਸ ਦੇ ਵਿੱਚ ਅਸੀਂ ਅੱਗੇ ਤੁਹਾਨੂੰ ਦੱਸਿਆ ਸੀ ਹਰ ਸ਼ਹਿਰ ਖੂਬਸੂਰਤ, ਅਤੇ 6.5 ਲੱਖ ਆਬਾਦੀ ਦਾ ਇਹ ਵੈਨਕੂਵਰ ਸ਼ਹਿਰ, ਫਿਰ ਅੱਗੇ ਸਰੀ 5.5 ਲੱਖ, ਬਰਨੀ ਬਰਨਬੀ ਔਰ ਵੈਸਟਮਿਨਿਸਟਰ ਰਿਚਮਾਂਡ, ਅਤੇ ਬਹਰਹਾਲ ਇੱਕ ਬਿਲਕੁਲ ਵੇਖੋ ਇਹ ਖੂਬਸੂਰਤ ਸ਼ਾਮ ਹੋ ਰਹੀ ਹੈ, ਬਹਰਹਾਲ ਅੱਜ ਥੋੜ੍ਹਾ ਜਿਹਾ ਮੌਸਮ ਵੀ ਗਰਮ ਹੈ 30°C, ਅੱਜ ਗਰਮ ਤਰੀਨ ਦਿਨ ਹੈ ਮੌਜੂਦਾ ਸਮਰ ਦਾ, ਗਰਮ ਤਰੀਨ ਦਿਨ ਹੈ ਕਹਿ ਰਹੇ ਨੇ, ਬਹਰਹਾਲ ਹੁਣ ਇੱਕਦਮ ਹੈ ਕਿਉਂਕਿ ਸਮੁੰਦਰ ਦੇ ਕਿਨਾਰੇ 'ਤੇ ਠੰਡੀ ਹਵਾ ਚੱਲ ਰਹੀ ਔਰ ਬਹੁਤ ਖੁਸ਼ਗਵਾਰ ਮੌਸਮ ਜਿਹੜਾ ਨਾ ਇਹ ਅਸੀਂ ਤੁਹਾਨੂੰ ਫਿਰ ਵਿਖਾ ਰਹੇ ਹਾਂ ਸਟੈਨਲੇ ਪਾਰਕ ਤੋਂ।
ਇਹ ਵੇਖੋ ਬਹੁਤ ਇੰਝ ਕਿਰਿਆ ਬਿਲਕੁਲ ਇੰਝ 4.5 ਕਿਲੋਮੀਟਰ ਖੂਬਸੂਰਤ ਹੈ ਵੈਨਕੂਵਰ ਜਿਹੜਾ ਅਸੀਂ ਕਹਿ ਰਹੇ ਹਾਂ ਕਿ ਪੂਰਾ ਜਿਤਨਾ ਬ੍ਰਿਟਿਸ਼ ਕੋਲੰਬੀਆ ਪਹਾੜ ਜੰਗਲ ਔਰ ਸਮੁੰਦਰ ਇਹ ਤਿੰਨ ਕੁਦਰਤ ਦੇ ਹਸੀਨ ਰੰਗਾਂ 'ਤੇ ਬਿਲਕੁਲ ਇੰਝ ਕੁਦਰਤ ਹਰ ਲਿਹਾਜ਼ ਨਾਲ ਇਸ 'ਤੇ ਵੇਖੋ ਮਿਹਰਬਾਨ ਹੈ ਔਰ ਵੇਖੋ ਇਹ ਖੁਸ਼ਹਾਲੀ ਔਰ ਤਰੱਕੀ ਦਾ ਇਹ ਰਾਮਨ ਇਸ ਟਿੰਡਲੇ ਪਾਰ ਕੇ ਤੁਹਾਨੂੰ ਅਸੀਂ ਮਨਾਗਰ ਇੱਥੋਂ ਇਹਦੇ ਵਿੱਚ ਵਿਖਾ ਰਹੇ ਹਾਂ ਅਤੇ ਇਹ ਜ਼ੂਮ ਕਰਕੇ ਵੇਖੋ ਹਾਰਸ ਰਾਈਡਿੰਗ ਹੈ ਵੇਖੋ ਇਹ ਘੋੜਿਆਂ ਵਾਲੀ ਪੱਗੀ ਜਿਹੜਾ ਨਾ ਇੱਥੇ ਮੁਸਾਫਰ ਪੂਰੇ ਹੋਣ ਦਾ ਇੰਤਜ਼ਾਰ ਹੋ ਰਿਹਾ ਅਤੇ ਅੱਗੇ ਪੂਰੇ ਟਿੰਡਲੇ ਪਾਰ ਖਿੱਚੇ ਫਰਾਣ ਕੇ ਇਹ ਘੋੜਿਆਂ ਦੇ ਜ਼ਰੀਏ ਆ ਘੋੜਿਆਂ ਦੇ ਅੱਗੇ ਤੁਹਾਨੂੰ ਵਿਖਾਉਂਦੇ ਹਾਂ ਉਹ ਘੋੜੇ ਅੱਗੇ ਪੀੜੇ ਵੇਖੋ ਸਾਰਾ ਔਰ ਬਿਲਕੁਲ ਇਹ ਮਨਾਦਰ ਅਸੀਂ ਤੁਹਾਨੂੰ ਟਿੰਡਲੇ ਪਾਰ ਦੇ ਵਿਖਾ ਰਹੇ ਹਾਂ ਇਹ ਵੇਖੋ ਅਸੀਂ ਵੈਨਕੂਵਰ ਦੇ ਸਾਡੇ ਸਮੁੰਦਰ ਦੇ 7:30 ਵਜੇ ਸ਼ਾਮ ਦਾ ਵੇਖੋ ਚਮਕੀਲੀ ਧੁੱਪ ਔਰ ਬਿਲਕੁਲ ਹਜ਼ਾਰਾਂ ਦੀ ਤਾਦਾਦ ਵਿੱਚ ਇਕੱਠੇ ਹੋਏ ਨਾ ਉਹਦੇ ਵੀਕਐਂਡ ਦੇ ਅੱਜ ਵੀਕਐਂਡ ਦਾ ਪਹਿਲਾ ਦਿਨ ਨੇ ਹਫ਼ਤਾ ਬਿਲਕੁਲ ਅੱਜ ਦੁਪਹਿਰ ਦੀ ਮੌਸਮ ਥੋੜ੍ਹਾ ਗਰਮ ਸੀ ਦੁਬਾਰਾ ਜੋ ਹੀ ਸ਼ਾਮ ਹੋ ਗਈ ਉਹਦੇ ਤੋਂ ਲੋਕ ਦੀਵਾਨਾ ਵਾ ਰਹੇ ਫਿਰ ਸਾਡੇ ਸਮੁੰਦਰ ਦੀ ਤਰ੍ਹਾਂ ਇਨਾ ਰੁਕ ਕੀਤਾ ਉਹਦੇ ਵਿੱਚ ਬੜੀ ਤਾਦਾਦ ਹੈ ਜੀ ਇਸ ਵਕਤ ਆਪਾਂ ਅੱਗੇ ਨਜ਼ਰ ਤੱਕ ਹੈ ਵੈਨਕੂਵਰ ਦੇ ਸਾਡੇ ਸਮੁੰਦਰ ਹੈ ਤੁਹਾਨੂੰ ਧੂਮ ਕਰਕੇ ਉਹਨਾਂ ਦਾ ਲਗਾ ਰਹੇ ਹਾਂ ਪੂਰੇ ਹਜ਼ਾਰਾਂ ਦੇ ਵੈਨਕੂਵਰ ਦੇ ਸਾਡੇ ਚਮਕੀਲੀ ਧੁੱਪ ਹੈ ਦੂਰ ਦੂਰ ਤੱਕ ਦੇਖੋ ਮਾਤਰਾ ਦੇ ਵਿੱਚ ਅਤੇ ਸਾਰਾ ਨਦੀਨ ਵੈਨਕੂਵਰ ਔਰ ਖੂਬਸੂਰਤ ਮੌਸਮ ਹੋ ਰਿਹਾ ਅਸੀਂ ਸਾਰਾ ਦੇ ਮਨਾਉਂਦਾ ਹੈ ਵੈਨਕੂਵਰ ਦੀ ਸ਼ਾਮ ਖੂਬਸੂਰਤ ਮਾਤਰਾ ਦੇ ਵਿੱਚ ਸਾਹਮਣੇ ਬਾਥਰੂਮ ਵਿੱਚ ਵੇਖੋ ਬਿਲਕੁਲ ਬਹੁਤ ਜ਼ਿੰਦਗੀ ਦਾ ਮਜ਼ਾ ਲੈ ਰਹੇ ਲੋਕਾਂ ਨੇ ਬੜੀ ਸਜ਼ਾ ਸ਼ਾਮ ਕਲਿਆਣ ਸ਼ਾਮ ਕਲਿਆਣ ਬਿਲਕੁਲ